अर्पाद नहन जेहे रूप रंग अर रेख भेख को कह ना सकत के अचल मूरत अनुभव प्रकाश अमित तोज कह कोट इंद्र इंद्राण साहे साहाण गणिज त्रिपवन महीप सुर नार सुर नेत नेत मन त्रिण कहत तो सर्व नाम कथे कवन कर्म नाम वर्णत सुमत बेसुमार अथाह अगणत अतुल ज्यों बुलावो त्यों नानक दास बुले परम सन्मान योग गुरु रूप खालसा साध संगत जीओ सर्वत संगत रसना करो पवित्र आखो जी वाहिगुरु जी का खालसा वाहिगुरु जी की फतेह। आप संगत बड़े प्रेम के नाल धन बाबा जवाहर दास जी ने पवित्र स्थान उपर साहिब श्री गुरु गोबिंद सिंह जी महाराज तिना की पवित्र बाणी श्री जाप साहब श्री मुखवाक बाणी की कथा विचार श्रवण करते आ रहे हो। 16 पौड़िया की कथा हो चुकी है, 17वीं पौड़ी तो कथा आरंभ हो रही है। आप संगत असीस बख्शो साहिब अमृत के दाते पंथ दे वाली कलगीधर स्वामी जी महाराज धन गुरु गोबिंद सिंह जी कृपा करते हुए वाहिगुरु परमेश्वर की सिफत करते ने सलौता करते ने सतनाम श्री वाहिगुरु साहिब जीओ नमस्तं अजाते नमस्तं अपाते नमस्तं अमजबे नमस्तस्त अजबे सतगुरु श्री गुरु गोबिंद सिंह महाराज वाहिगुरु जी दे कर्म नामा नूं वख्यान करते ने वर्णन करते ने नमस्तक अजाते नमस्कार है उस वाहिगुरु परमेश्वर दे ताई जेड़ा के अजात जाप दा अर्थ हुंदा है। जाता पाता संसार दे लोकां ने बनाईया ने खत्री ब्राह्मण सूद बैस ऐसिया जातां पातां तो वाहिगुरु आप मैंने रहत है। वाहिगुरु परमेश्वर की कोई जात नहीं, प्रेम दे वास है कोई कर लवे उस नूं उहदी प्राप्ति होती है। भावें कबीर साहब बड़े गरीब घर दे विचों सन पर उहदी बदगी कीती प्रेम दे नाल, उह वी जात पात तो उच्चे हो गए रहत हो गए। धन गुरु ग्रंथ साहिब दे विच जिन्हां भगतां दी बाणी दर्ज है सारे एक जात दे ते है नहीं,
कोई ब्राह्मण है, कोई राजा है, राजा पीपा जी वर्गे हैं, कोई शूद्र भगत ने। हुण सारिया की बाणी महाराज ने इकट्ठी एक जगह पर रखी है श्री गुरु ग्रंथ साहिब के विच। तां जिहड़ा वाहिगुरु का नाम जपता है वह शरीर के धर्मां तों रहित हो जाता है। जात धर्म शरीर का है, शरीर पैदा होया जिस घर च उहदी जात लग गई, खत्म होवेगा तो इत्थे ही जात धर्म शरीर के नाल खत्म हो जाता है। इस करके सच्चे पातशाह कहिंदे वाहिगुरु परमेश्वर जी आप जी अजाते हो, नमस्तं नमस नमस्कार है तन आप जी दे ताई, तेनू नमस्कार है मेरी जिहड़ा वाहिगुरु आजाद जातां तो रहत है। जात का दूसरा अर्थ विद्वान करते ने जात मैंने जन्म जाए सी पैदा होना, कि वाहिगुरु परमेश्वर साढ़े वांग जमदा है ते जिहड़ा जमदा है उन्हों फिर मरना भी पैदा है। ता सतगुरु बाणी दे विच कहिंदे हन भरमे भूले नर करत कचरायण, जन्म मरण ते रहत नारायण। वाहिगुरु परमेश्वर जी जन्म तो रहत ने, उस वाहिगुरु परमेश्वर जी नूं दसवें पातशाह कहिंदे मेरी नमस्कार है। नमस्तं अपाते पात कहिंदे ने बरादरी नूं, खास बरादरी भाईचारे नूं। जिवें बरादरी हुंदी है परिवारां दी, ब्राह्मणां दी अपनी बरादरी है, जिमीदारां दी अपनी बरादरी है, खत्रियां दी अपनी बरादरी है, इक्को भाईचारे दे लोग। जिवें जिमीदार जिमीदारां विच ही विआह कराउंदे ने, ब्राह्मण ब्राह्मणां च कराउंदे ने, छत्री छत्रियां च कराउंदे ने, आपदी बरादरी बराबर दे। इस तरह वाहिगुरु परमेश्वर जी की कोई बरादरी नहीं है। आपां जिदां कह दिंदे ना वी फलानिया चो हाँ, ये परमात्मा भी इन्हां चो होणा खड़ी, तां इस तरह उहदी कोई खास बरादरी नहीं। पात पैने बरादरी आ पैने रह, तां वाहिगुरु परमेश्वर जी की कोई खास बरादरी नहीं। जात पात जिह चिह ना मरना, अवगत देव अशयन भरना, सब को काल सबन को करता, रोग सोग दोखन को हरता। तां ओह वाहिगुरु परमेश्वर जात पात तो रहत है। ऐसे वाहिगुरु जी दे ताई महाराज कहिंदे नमस्कार है। जां पात दा अर्थ हुंदा पत्तण, नाश होना। वाहिगुरु परमेश्वर जी का नाश नहीं होता है, वह कभी मरता नहीं, वह कभी खत्म नहीं होता। ऐसे वाहिगुरु परमेश्वर जी को महाराज कहते मेरी नमस्कार है। नमस्तं अमजबे नमस्तस्त अजबे नमस्तं अमजबे। मजहब कहिंदे ने रस्ते नूं, इह तों भाव लिया जांदा जिवें हिंदुआं दा राह की हो गया हिंदू मजहब, इस्लाम दा राह की होया इस्लाम मजहब धर्म। वाहिगुरु परमेश्वर जी किसी खास मजहब दे अधीन नहीं, वी जे तू हिंदू ही बनेगा तो ता ही रब मिलेगा। जां जिवें इस्लाम धर्म के कट्टरवादी लोग कहिंदे ने जे तू मोमन होवेगा तो ता ही रब मिलेगा, तां इस तरह महाराज सच्चे पातशाह किसी धर्म के अधीन नहीं। तो जे दूसरे बन्ने देखा जाए ऐड़े का अर्थ जिते रहत हुंदा है, ऐड़े का अर्थ सहत भी हुंदा विशेष करके, सारे धर्मां च कौन बैठा है? ता परमात्मा ही बैठा है हर थां ते हर जगह ते हर धर्म दे विच।
ਜੇ ਨਿਰਗੁਣ ਸਰੂਪ ਦੀ ਗੱਲ ਕਰੀਏ ਤੇ ਹਰ ਜਗ੍ਹਾ ਉਹੋ ਹੀ ਹੈ। ਇਸ ਕਰਕੇ ਵਿਸ਼ੇਸ਼ ਕਰਕੇ ਮਜ਼ਬ ਸਰੂਪ ਵੀ ਹੈ। ਤੇ ਜੇ ਕੋਈ ਈਰਖਾ ਦੀ ਗੱਲ ਕਰੇ, ਕੱਟੜਵਾਦ ਦੀ ਗੱਲ ਕਰੇ ਨਾ ਵੀ ਸਾਡੇ 'ਚ ਹੀ ਰੱਬ ਮਿਲਦਾ ਹੈ, ਤਾਂ ਵਿਸ਼ੇਸ਼ ਕਰਕੇ ਇਹਨਾਂ ਈਰਖਾਵਾਦੀਆਂ ਦੇ ਐਸੇ ਧਰਮਾਂ ਮਜ਼ਬਾਂ ਤੋਂ ਰਹਿਤ ਵੀ ਪਰਮੇਸ਼ਰ ਹੈ। ਤਾਂ ਐਸੇ ਵਾਹਿਗੁਰੂ ਜੀ ਨੂੰ ਨਮਸਤਕ ਮੇਰੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਮਸਕਾਰ ਹੈ। ਨਮਸਤਸਤ ਅਜਬੇ, ਅਜਬ ਕਹਿੰਦੇ ਨੇ ਅਸਚਰਜ ਰੂਪ ਨੂੰ। ਜਿਹੜਾ ਵਾਹਿਗੁਰੂ ਮਨ ਬਾਣੀ ਸਰੀਰ ਦੀ ਪਕੜ ਦੇ ਵਿੱਚ ਨਹੀਂ ਆਉਣ ਵਾਲਾ, ਹੈਰਾਨ ਕਰ ਦੇਣ ਵਾਲਾ ਹੈ, ਜਿੱਥੇ ਸੁਰਤੀ ਬਿਰਤੀ ਜਾਂ ਮਨੁੱਖ ਦੀ ਬੁੱਧੀ ਜਿਹੜੀ ਆ ਕੁੰਠੀ ਭਾਵ ਨੂੰ ਪ੍ਰਾਪਤ ਹੁੰਦੀ ਹੈ, ਕੰਮ ਕਰਨਾ ਛੱਡ ਦਿੰਦੀ ਹੈ, ਵਿਸਵਾਸ ਦੇ ਵਿੱਚ ਚਲਿਆ ਜਾਂਦਾ ਹੈ। ਐਸਾ ਸਰੂਪ, ਅਜਬ ਸਰੂਪ ਕਿਹਦਾ ਹੈ? ਵਾਹਿਗੁਰੂ ਪਰਮੇਸ਼ਰ ਜੀ ਦਾ ਹੈ। ਉਸ ਵਾਹਿਗੁਰੂ ਪਰਮੇਸ਼ਰ ਜੀ ਨੂੰ ਜਿਹੜਾ ਵਿਸਵਾਦ ਰੂਪ ਹੈ, ਅਸਚਰਜ ਰੂਪ ਹੈ, ਉਹਨੂੰ ਸੱਚੇ ਪਾਤਸ਼ਾਹ ਕਹਿੰਦੇ ਮੇਰੀ ਨਮਸਕਾਰ ਹੈ। ਅਦੇਸੰ ਅਦੇਸੇ ਨਮਸਤੰ ਅਭੇਸੇ, ਅਦੇਸ ਯੋਗੀਆਂ ਦਾ ਵਾਕ ਹੈ। ਜਦੋਂ ਇੱਕ ਦੂਜੇ ਨੂੰ ਮਿਲਦੇ ਹਨ ਤਾਂ ਅਦੇਸ ਕਹਿ ਕੇ ਨਮਸਕਾਰ ਕਰਦੇ। ਵਾਹਿਗੁਰੂ ਪਰਮੇਸ਼ਰ ਜੀ ਨੂੰ ਅਦੇਸੰਗ ਅਦੇਸੇ, ਮਨ ਕਰਕੇ ਵੀ ਅਦੇਸ ਨਮਸਕਾਰ ਹੈ, ਬਾਣੀ ਕਰਕੇ ਵੀ ਨਮਸਕਾਰ ਹੈ, ਤਨ ਕਰਕੇ ਵੀ ਅਦੇਸ, ਸਿਰ ਝੁਕਦਾ ਹੈ, ਨਮਸਕਾਰ ਹੈ। ਜਾਂ ਦੇਸ਼ ਮੈਨੇ, ਇਹ ਤੋਂ ਭਾਵ ਲੈਣਾ ਦੇਸ਼ ਕਾਲ ਵਸਤੂ। ਦੇਸ਼ ਹੋ ਗਈ ਜਗ੍ਹਾ ਥਾਂ, ਕਾਲ ਹੋ ਗਿਆ ਸਮਾਂ, ਅਤੇ ਵਸਤੂ ਹੋ ਗਏ ਆ ਜਿੰਨੇ ਵੀ ਪਦਾਰਥ। ਇਹਨਾਂ ਦੀਆਂ ਹੱਦਬੰਦੀਆਂ ਤੋਂ ਵਾਹਿਗੁਰੂ ਰਹਿਤ ਹੈ। ਜਿਹੜਾ ਵਾਹਿਗੁਰੂ ਆਦੇਸ਼ ਹੈ, ਦੇਸ਼ ਕਾਲ ਵਸਤੂ ਪ੍ਰਸ਼ੇਦ ਤੋਂ ਆ ਰਹਿਤ ਹੈ, ਆਦੇਸ਼ੇ ਉਹਨੂੰ ਨਮਸਕਾਰ ਹੈ। ਹੁਣ ਇੱਦਾਂ ਤਾਂ ਨਹੀਂ ਨਾ ਕਹਿ ਸਕਦੇ ਦੇਸ਼ ਕਰਕੇ, ਇਹ ਤਾਂ ਨਹੀਂ ਕਹਿ ਸਕਦੇ ਵੀ ਰੱਬ ਇਸ ਥਾਂ 'ਤੇ ਹੀ ਹੈ ਅਤੇ ਉਸ ਥਾਂ 'ਤੇ ਹੈ ਨਹੀਂ, ਉਹਦੇ ਹਰ ਥਾਂ 'ਤੇ। ਇਸ ਕਰਕੇ ਦੇਸ਼ ਦੀ ਹੱਦ ਤੋਂ ਵੀ ਰਹਿਤ, ਕਾਲ ਸਮੇਂ ਦੀ ਹੱਦ ਤੋਂ ਵੀ ਰਹਿਤ। ਪਰਮਾਤਮਾ ਦਾ ਕੋਈ ਇੱਦਾਂ ਦਾ ਹਿਸਾਬ ਤਾਂ ਹੈ ਨਹੀਂ ਜਿਵੇਂ ਆਪਣੇ ਘਰ ਦੇ ਵਿੱਚ ਕੋਈ ਜਦੋਂ ਸਰੀਰ ਛੱਡਦਾ ਤਾਂ ਆਪਾਂ ਉਹਦੀ ਫੋਟੋ 'ਤੇ ਲਿਖ ਦਿੰਦੇ ਹਾਂ ਵੀ ਇਸ ਤਰੀਕ ਨੂੰ ਜੰਮਿਆ ਸੀ, ਅਤੇ ਅੱਗੇ ਪਾ ਦਿੰਦੇ ਹਾਂ ਐਕਸਪਾਇਰ ਦਾ ਸਾਈਨ ਪਾ ਕੇ ਕਹਿ ਦਿੰਦੇ ਵੀ ਇਸ ਤਰੀਕ ਨੂੰ ਸਰੀਰ ਛੱਡ ਗਿਆ। ਇੱਦਾਂ ਸਮੇਂ ਕਰਕੇ ਵੀ ਸਮੇਂ ਦੀ ਹੱਦਬੰਦੀ ਦੇ ਵਿੱਚ ਨਹੀਂ ਆਉਂਦਾ ਵੀ ਫਲਾਨੀ ਤਰੀਕ ਨੂੰ ਆਇਆ ਸੀ ਅਤੇ ਫਲਾਨੀ ਨੂੰ ਚਲੇ ਗਿਆ ਸੰਸਾਰ। ਤਾਂ ਕਾਲ ਪ੍ਰਸ਼ੇਨ, ਕਾਲ ਦੀ ਹੱਦ ਤੋਂ ਵੀ ਰਹਿਤ ਹੈ, ਅਤੇ ਹਰ ਵਸਤੂ ਉਹਦੇ ਵਿੱਚ ਹੀ ਹੈ ਅਤੇ ਹਰ ਵਸਤੂ ਦੇ ਵਿੱਚ ਉਹ ਹੈ। ਇਸ ਕਰਕੇ ਵਸਤੂ ਦੀ ਹੱਦ ਤੋਂ ਵੀ ਰਹਿਤ ਹੈ। ਤਾਂ ਜਿਹੜਾ ਵਾਹਿਗੁਰੂ ਆ ਦੇਸੰ, ਦੇਸ਼ ਕਾਲ ਵਸਤੂ ਤੋਂ ਆ ਰਹਿਤ ਹੈ ਹੱਦਬੰਦੀ ਤੋਂ, ਉਹਨੂੰ ਆਦੇਸੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੇਰੀ ਨਮਸਕਾਰ ਹੈ। ਜਾਂ ਦਸਵੇਂ ਪਾਤਸ਼ਾਹ ਕੀ ਫਰਮਾਉਂਦੇ ਨੇ, ਆਦੇਸੰ ਆਦੇਸੇ। ਜਿਹੜੇ ਮਹਾਤਮਾ ਸਾਧੂ ਜਨ, ਜਿਹੜੇ ਵੱਡੇ ਵੱਡੇ ਦੇਵੀ ਦੇਵਤੇ, ਜਿਨ੍ਹਾਂ ਨੂੰ ਸਾਰੀ ਦੁਨੀਆ ਆਦੇਸੰ ਨਮਸਕਾਰਾਂ ਕਰਦੀ, ਦੇਵੀ ਦੇਵਤਿਆਂ ਨੂੰ, ਬ੍ਰਹਮਾ ਜੀ ਨੂੰ, ਭਗਵਾਨ ਵਿਸ਼ਨੂੰ ਜੀ ਨੂੰ, ਭਗਵਾਨ ਸ਼ਿਵ ਜੀ ਮਹਾਰਾਜ ਨੂੰ, ਸਾਰਾ ਸੰਸਾਰ ਹਿੰਦੂ ਧਰਮ ਸਿਰ ਝੁਕਾਉਂਦਾ ਹੈ, ਉਹ ਜਿਹੜੇ ਵੱਡੇ ਵੱਡੇ ਦੇਵੀ ਦੇਵਤੇ ਨੇ, ਨਮਸਕਾਰ ਕਰਨ ਦੇ ਜਿਹੜੇ ਯੋਗ ਲੋਕਾਂ ਨੇ, ਬੰਦੇ ਨੇ, ਉਹ ਵੀ ਵਾਹਿਗੁਰੂ ਨੂੰ ਆਦੇਸੇ ਹੱਥ ਜੋੜ ਕੇ ਨਮਸਕਾਰ ਕਰਦੇ ਹਨ। ਉਹਨਾਂ ਦਾ ਸੀਸ ਵੀ ਵਾਹਿਗੁਰੂ ਪਰਮੇਸ਼ਰ ਜੀ ਅੱਗੇ ਆਦੇਸੇ ਝੁਕ ਜਾਂਦਾ ਹੈ। ਜਾਂ ਆਦੇਸ਼ ਕਹਿੰਦੇ ਨੇ ਹੁਕਮ ਨੂੰ, ਜਿਨ੍ਹਾਂ ਦਾ ਹੁਕਮ ਸਾਰੇ ਸੰਸਾਰ 'ਤੇ ਚੱਲਦਾ ਹੈ, ਉਹਨਾਂ ਉੱਤੇ ਵੀ ਆਦੇਸ਼ ਹੁਕਮ ਵਾਹਿਗੁਰੂ ਪਰਮੇਸ਼ਰ ਜੀ ਦਾ ਚੱਲਦਾ ਹੈ, ਉਹ ਵੀ ਵਾਹਿਗੁਰੂ ਪਰਮੇਸ਼ਰ ਜੀ ਦੇ ਹੁਕਮ ਤੋਂ ਬਾਹਰ ਨਹੀਂ ਹਨ।
नमस्तंग अपेसे भेस कहते हैं भेख नूं पहरावे परमात्मा कोई खास भेख पहरावा पाया वस दे विच नहीं आउंदा रहत है भेखां पहराव्या करके भी उहदी प्राप्ति नहीं भेख दे नाल नाल अंतरीम गुण भी होने चाहिए ने विण गुण कीते भगत ना होए नाल नाल साधना भी होनी चाहिए है नाल नाल रहत भी होनी चाहिए ता भेख खास कोई कपड़े पाया उहदी प्राप्ति नहीं होंदी भी इह वस्त्र पालवा ते शायद रब मिल पवे फलाने पालवा ते शायद रब मिल पवे ता इस तरह महाराज सच्चे पातशाह कहिंदे है अपेसे भेख तो आ रहत है ऐसे वाहिगुरू नूं मेरी नमस्कार है। ये जिन्नी जाप साहब की बाणी है इहदे विच इस तरह ही महाराज वारी वारी दोहराउंदे ने धर्म किदां दा है दुनियावी वस्तु कोई भी वारी वारी दोहराई जावे तो उहदा रस घट जांदा है। परमात्मा का नाम किदां दा है जे वारी वारी दोहराया जाए तो इहदा रस आउंदा है ना दोहराया जाए तो इहदा रस नहीं आउंदा। दुनियावी वस्तुआं जां दुनियावी चीज़ां किदां दीआं ने वार वार दोहराईआं जाण तां सवाल घट जांदा रब दा नाम इदां दा है वार वार दोहराया जावे तां रस वधदा है। महाराज की कहिंदे बारंग बार बार प्रभ जपीऐ पी अमृत इहो मन तन तृपीऐ। इस करके ये समुची बाणी श्री गुरु ग्रंथ साहिब दी जां दसवें पातशाह दी बाणी दे विच वारी वारी उहदे नामां दी उस्तत आउंदी है। इस करके नमस्कार जिहड़ा शब्द है पद है उहनूं महाराज बड़े प्रेम दे नाल वार वार मुड़ मुड़ के वरतदे हन। नमस्तं निरतामे नमस्तं निरवामे वाहिगुरु परमेश्वर दी धाम किते घर बना के नहीं बैठा निररहत है जिवें दुनियावी घर होंदे ने इदां उहदा कोई घर नहीं कोई खास थां नहीं क्यों उह तां हर शरीर दे विच बैठा है जरे जरे दे विच उहदी व्यापकता है ता कोई खास थां नहीं भी इत्थे ही बैठा है इत्थे ही मिलता है ते होर जगह ते मिलता नहीं है। जिवें इस्लाम धर्म कहिंदा सिर्फ मक्के दे विच ही है महाराज सच्चे पातशाह कहिंदे तू सभनी थाई जिथे हो जाई साचा सिरजन हार जियो। श्री गुरु नानक देव साहब ब्रह्म है ये ब्रह्म हर थां ते व्यापक होंदा है जिहड़ा कोई श्रद्धा भावना ना याद करता है उत्थे उहदी भावना पूरी करदे हन ता वाहिगुरु परमेश्वर जी हर थां ते व्यापक हन। नमस्तं निरवामे नमस्कार है निररहत वाम इस्त्री तो वाम कहिंदे इस्त्री ते वाम कहिंदे टेढ़ा चलण कुटलता नूं चतर चलाकियां नूं वाम दा मुख अर्थ हुंदा इस्त्री होर भी अर्थ महापुरशां ने कीते ने ता जिवें इस्त्री आदिक संबंधी है पुत्र आदिक संबंधी है भरा आदिक संबंधी है मां प्यो आदिक संबंधी है इस तरह वाहिगुरु जी नूं किसी संबंधी की लोड़ नहीं वह निर्वाम भाव इस्त्री आदिक संबंधियों तो रहत है भाव जिथे वाहिगुरु ग्रिस्तन मैं तू वो ग्रिस्ती उथे व्यंगमा दे विच सब तो वड्डा व्यंगम भी वाहिगुरु ही है नमस्तक निरवामे जिहड़ा इस्त्री आदिक संबंधा तो रहत है। मनुख संसार दे विच बड़े पाप करता है खोटे कर्म करता है ते दास पढ़ता पिया सी जिहड़ा पप्पा शब्द है
ਇਹਦੀ ਬੜੀ ਬੰਦੇ ਦੀ ਜ਼ਿੰਦਗੀ 'ਚ ਅਹਿਮੀਅਤ ਹੈ। ਅਸੀਂ ਜਿੰਨੀ ਮਿਹਨਤ ਕਰਦੇ ਹਾਂ ਉਹ ਪੱਪੇ ਵਾਸਤੇ ਕਰਦੇ ਹਾਂ, ਤੇ ਮਿਹਨਤ ਕਰਕੇ ਜੋ ਸਾਨੂੰ ਮਿਲਦਾ ਉਹ ਪੱਪਾ ਹੁੰਦਾ ਹੈ, ਪੱਪਾ ਸ਼ਬਦ ਤੋਂ ਉਹ ਸ਼ੁਰੂ ਹੁੰਦਾ ਹੈ, ਤੇ ਜਿਹੜਾ ਮਿਹਨਤ ਕਰਨ ਦੇ ਬਾਵਜੂਦ ਵੀ ਨਹੀਂ ਮਿਲਦਾ ਉਹ ਵੀ ਪੱਪੇ ਤੋਂ ਹੀ ਹੁੰਦਾ ਹੈ। ਹੁਣ ਸਾਨੂੰ ਜ਼ਿੰਦਗੀ ਦੇ ਵਿੱਚ ਕੀ ਮਿਲਿਆ? ਪੱਪਾ ਪਤੀ, ਪੱਪਾ ਪਤਨੀ, ਇਹ ਦੁਨਿਆਵੀ ਗੱਲਾਂ ਨੇ। ਕਈ ਸੱਜਣ ਕਹਿ ਦਿੰਦੇ ਵੀ ਇੱਕ ਸ਼ਬਦ ਦੀ ਵਾਰੀ ਵਾਰੀ ਰਿਪੀਟ ਕਰੀ ਜਾਂਦੇ, ਵਾਰੀ ਵਾਰੀ ਰਿਪੀਟ ਕਰੀ ਜਾਂਦੇ, ਤਾਂ ਦੁਨਿਆਵੀ ਗੱਲਾਂ। ਪੱਪਾ ਪਤੀ, ਪੱਪਾ ਪਤਨੀ, ਪੱਪਾ ਪੁੱਤਰ, ਪੱਪਾ ਪਰਿਵਾਰ, ਤੇ ਜਿਹਦੇ ਕਰਕੇ ਸਾਰੀ ਉਮਰ ਮਰਦੇ ਰਹਿੰਦੇ ਆ, ਸੜਦੇ ਰਹਿੰਦੇ ਆ, ਪਰਿਵਾਰ ਦਾ ਵੀ ਧੋਖਾ ਕਰਦੇ ਆ, ਘਰ ਵਾਲੀ ਤੋਂ ਵੀ ਲੁਕੋ ਕੇ ਰੱਖਦੇ ਆ। ਉਹ ਜਿਹੜਾ ਪੱਪਾ ਪੈਸਾ ਹੈ ਉਹ ਵੀ ਤੇ ਪੱਪੇ ਤੋਂ ਹੀ ਹੈ ਨਾ, ਤੇ ਜਿਹੜੀ ਚੀਜ਼ ਨਹੀਂ ਮਿਲਦੀ ਉਹ ਵੀ ਪੱਪੇ ਤੋਂ ਹੀ, ਤੇ ਖਤਮ ਵੀ ਜਿੱਦਣ ਹੁੰਦਾ ਉਹਨੂੰ ਵੀ ਪਾਤ ਕਹਿੰਦੇ ਨੇ, ਪਤਨ ਹੋ ਗਿਆ, ਤੇ ਅਖੀਰ ਤੇ ਫਿਰ ਜਦੋਂ ਜਾਗ ਆਉਂਦੀ ਨਾ ਬੰਦੇ ਨੂੰ ਕਿ ਉਮਰ ਲੰਘ ਗਈ, ਐ ਹੋ ਗਿਆ, ਯੇ ਹੋ ਗਿਆ, ਉਦੋਂ ਜਿਹੜਾ ਪਛਤਾਵਾ ਹੁੰਦਾ ਉਹ ਵੀ ਤੇ ਪੱਪਾ ਹੀ ਆ ਨਾ। ਇਸ ਕਰਕੇ ਪੱਪਾ ਪਰਮਾਤਮਾ ਨੂੰ ਸਿਮਰੇ, ਪਰਮਾਤਮਾ ਦੀ ਬੰਦਗੀ ਕਰੇ, ਵਾਹਿਗੁਰੂ ਦੀ ਬੰਦਗੀ ਕਰੇ, ਤਾਂ ਪੱਪਾ ਸ਼ਬਦ ਬੜਾ ਸੰਸਾਰੀ ਜੀਵਾਂ ਵਾਸਤੇ ਜ਼ਰੂਰੀ ਹੈ, ਪਰ ਪਰਮਾਤਮਾ, ਪੱਪਾ ਪਤਨੀ, ਪੱਪਾ ਪੁੱਤਰ, ਜਿੰਨੇ ਸੰਬੰਧ ਨੇ ਇਹਨਾਂ ਤੋਂ ਨਿਰਵਾਮ, ਵਾਮ ਤੋਂ ਭਾਵ ਇਸਤਰੀ, ਇਸਤਰੀ ਤੋਂ ਭਾਵ ਸੰਬੰਧ, ਇਹਨਾਂ ਤੋਂ ਰਹਿਤ ਹੈ। ਉਹਨੂੰ ਸੰਸਾਰ ਦੇ ਕਿਸੇ ਸੰਬੰਧ ਦੀ ਜ਼ਰੂਰਤ ਨਹੀਂ ਪੈਂਦੀ, ਜਿੱਦਾਂ ਸਾਡਾ ਸਰਦਾ ਨਹੀਂ, ਇਹਦਾ ਵਾਹਿਗੁਰੂ ਪਰਮੇਸ਼ਰ ਦਾ ਨਹੀਂ। ਤਾਂ ਨਮਸਤੰਗ ਐਸੇ ਵਾਹਿਗੁਰੂ ਪਰਮੇਸ਼ਰ ਜੀ ਨੂੰ ਜਿਹੜਾ ਨਿਰਵਾਮ ਹੈ, ਨਾਨਕ ਭੰਡੇ ਬਾਹਰਾ ਇੱਕੋ ਸੱਚਾ ਸੋਏ, ਉਹਦੇ ਤਾਂ ਹੀ ਸੱਚੇ ਪਾਤਸ਼ਾਹ ਕਹਿੰਦੇ ਨਮਸਕਾਰ ਹੈ। ਜਾਂ ਫਿਰ ਮਹਾਰਾਜ ਜੀ ਮਹਾਂਪੁਰਖ ਅਰਥ ਕਰਦੇ ਨੇ, ਸੰਤ ਸਾਧੂ ਲੋਕ ਅਰਥ ਕਰਦੇ ਨੇ, ਨਮਸਤੰਗ ਨਿਰਵਾਮੇ, ਬਾਮ ਕਹਿੰਦੇ ਟੇਢਾ ਚੱਲਣਾ, ਚਤਰ ਚਲਾਕੀਆਂ ਠੱਗੀਆਂ, ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਧਾਰਾ ਪਿਆ ਲੁਟਾਵੇ। ਮਹਾਰਾਜ ਕੀ ਸਮਝਾਉਂਦੇ, ਮਨ ਮੇਰੇ ਭੂਲੇ ਕਪਟ ਨਾ ਕੀਤੇ, ਅੰਤ ਨਵੇਰਾ ਤੇਰੇ ਜੀ ਪਹਿਲੀ ਜੇ। ਤਾਂ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਕੁਟਲਤਾ ਨਹੀਂ ਚੱਲਦੀ, ਚਤਰ ਚਲਾਕੀ ਨਹੀਂ ਚੱਲਦੀ, ਛਲ ਕਪਟ ਬਾਂਪੁਣਾ ਨਹੀਂ ਚੱਲਦਾ ਹੈ, ਉਹ ਰਹਿਤ ਹੈ ਵਾਹਿਗੁਰੂ ਪਰਮੇਸ਼ਰ। ਚਤੁਰਾਈ ਨਾ ਚਤੁਰ ਭੁਜ ਪਾਈਏ, ਨਮੋ ਸਰਬਕਾਲੇ, ਨਮੋ ਸਰਬ ਦਿਆਲੇ, ਨਮਸਕਾਰ ਹੈ ਜਿਹੜਾ ਵਾਹਿਗੁਰੂ ਸਰਬਕਾਲੇ ਸਾਰਿਆਂ ਦਾ ਹੀ ਕਾਲ ਕਰਨ ਵਾਲਾ ਹੈ, ਲੈਤਾ ਕਰਨ ਵਾਲਾ ਹੈ, ਅੰਤ ਕਰਨ ਵਾਲਾ ਹੈ, ਭਾਵ ਪਰਮਾਤਮਾ ਤੋਂ ਵੱਡਾ ਕੋਈ ਨਹੀਂ। ਆਪਾਂ ਪੜ੍ਹਦੇ ਵੀ ਹਾਂ ਪਵਿੱਤਰ ਨਾਟਕ ਦੇ ਵਿੱਚ, ਮਹਾਕਾਲ ਕਾਲ ਕਾ ਆਰਾਧੀ, ਜਿਹੜਾ ਮਹਾਕਾਲ ਹੈ ਉਹ ਕਾਲ ਦਾ ਵੀ ਕਾ ਮਹਾਕਾਲ ਹੈ, ਕਾਲ ਨੂੰ ਵੀ ਖਤਮ ਕਰਨ ਵਾਲਾ ਮਹਾਕਾਲ ਹੈ, ਵੱਡਾ ਹੈ। ਤਾਂ ਉਹਨੂੰ ਇਹ ਤੁਕ ਸਿੱਧ ਕਰਦੀ, ਨਮੋ ਸਰਬਕਾਲੇ, ਨਮਸਕਾਰ ਹੈ ਉਸ ਪਰਮਾਤਮਾ ਨੂੰ ਜਿਹੜਾ ਸਾਰਿਆਂ ਦਾ ਹੀ ਕਾਲ ਸਰੂਪ ਹੈ। ਮੌਤ ਤੇ ਸਾਰਿਆਂ ਨੂੰ ਹੀ ਆਉਣੀ ਹੈ, ਤੇ ਕਬਰ ਇੱਦਾਂ ਦਾ ਥਾਂ ਹੁੰਦੀ ਹੈ ਜਿੱਥੇ ਨਾਂ ਤੇ ਪਦਵੀ ਚੱਲਦੀ ਹੈ, ਨਾ ਬੰਦੇ ਦਾ ਪੈਸਾ ਚੱਲਦਾ ਇਸ ਥਾਂ ਤੇ, ਨਾ ਇਸ ਥਾਂ ਤੇ ਬੰਦੇ ਦੀ ਰਿਸ਼ਤੇਦਾਰੀ ਕੰਮ ਆਉਂਦੀ ਆ ਵੀ ਚੱਲ ਤੂੰ ਨਾ ਪੈ ਇਹਦੇ ਚ, ਮੈਂ ਤੇਰੇ ਮੰਡੇ ਪੈ ਜਾਂਦਾ। ਨਾ ਇਸ ਥਾਂ ਤੇ ਬੰਦੇ ਦੀ ਪਹੁੰਚ ਕੰਮ ਆਉਂਦੀ ਹੈ, ਇੱਥੇ ਤੇ ਸਿਰਫ ਇੱਕ ਹੀ ਵਾਹਿਗੁਰੂ ਜੀ ਦਾ ਨਾਮ ਕੰਮ ਆਉਂਦਾ ਹੈ, ਹੋਰ ਕੁਝ ਵੀ ਨਹੀਂ। ਸਤਿਗੁਰੂ ਕਹਿੰਦੇ ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ।
ਪਰ ਆਲਸਪੁਣੇ ਦੇ ਵਿੱਚ ਨਾ ਸਾਡੀ ਉਮਰ ਲੰਘਦੀ ਜਾ ਰਹੀ ਹੈ। ਬੀਤ ਜੈ ਹੈ ਜਨਮ ਅਕਾਜ ਰੇ। ਪਰਾਲਬਧ ਦੇ ਤਿੰਨ ਫਲ ਬੰਨੇ ਨੇ, ਜਿਹੜੀ ਕਿਸਮਤ ਹੈ ਇਹਦੇ ਤਿੰਨ ਫਲ ਹੁੰਦੇ ਨੇ। ਪਹਿਲਾ ਜਨਮ ਕਿੱਥੇ ਮਿਲੇਗਾ? ਜਿਹੜੇ ਘਰ ਆਪਾਂ ਜੰਮੇ ਆ ਇਹ ਪਰਾਲਬਧ ਹੈ ਸਾਡਾ। ਦੂਸਰਾ ਹੀ ਉਮਰ ਕਿੰਨੀ ਭੋਗੇਗਾ ਇਹ ਵੀ ਪਰਾਲਬਧ ਦਾ ਫਲ ਹੈ। ਤੇ ਤੀਸਰਾ ਭੋਗ ਕੀ ਮਿਲਣਗੇ? ਭੋਗ ਦਾ ਅਰਥ ਹੁੰਦਾ ਸੁੱਖ ਤੇ ਦੁੱਖ। ਵਿਸ਼ੇਸ਼ ਇੱਕ ਤੇ ਦੁੱਖ ਹੁੰਦਾ ਨਾ, ਮੈਂ ਸਿਰ ਪੀੜ ਹੋਇਆ, ਤੇ ਜੇ ਕੋਈ ਕਵੇ ਵੀ ਮੇਰੀ ਕਿਸਮਤ 'ਚ ਲਿਖਿਆ ਤੇ ਅਗਲਿਆਂ ਕਹਿਣਾ ਦਿਮਾਗ ਕੰਮ ਕਰਦਾ ਕਿ ਨਹੀਂ, 2 ਰੁਪਈਆਂ ਦੀ ਡਿਸਪਰੀ ਲੈ ਲਾ ਉੱਥੋਂ ਜਾ ਕੇ ਵੀ ਤੇਰੀ ਕਿਸਮਤ 'ਚ ਲਿਖਿਆ ਸਿਰ ਪੀੜ ਹੋਣਾ। ਇਹ ਪਰਾਲਬਧ ਦਾ ਫਲ ਨਹੀਂ ਹੁੰਦਾ। ਵਿਸ਼ੇਸ਼ ਦੁੱਖ ਤੇ ਵਿਸ਼ੇਸ਼ ਸੁੱਖ, ਮੰਨ ਲਓ ਕਿਸੇ ਬੰਦੇ ਨੇ ਮਿਹਨਤ ਨਹੀਂ ਕੀਤੀ ਕੋਈ, ਪਰ ਉਹਨੂੰ ਪਦਵੀ ਬੜੀ ਉੱਚੀ ਮਿਲੀ, ਉਹਦੀ ਮਿਹਨਤ ਦੇਖਣ 'ਚ ਨਹੀਂ ਆਉਂਦੀ, ਤਾਂ ਉਹ ਉਹਦੀ ਵਿਸ਼ੇਸ਼ ਆਪਣੇ ਪਰਾਲਬਧ ਦਾ ਫਲ, ਕਿਸਮਤ ਦਾ ਫਲ ਹੈ। ਨਿੱਕੀਆਂ ਮੋਟੀਆਂ ਚੀਜ਼ਾਂ ਨਹੀਂ ਇਹਦੇ 'ਚ ਆਉਂਦੀਆਂ। ਬੁਖਾਰ ਚੜਿਆ ਹੋਇਆ ਤੇ ਦਵਾਈ ਲੈ ਲਓ ਜਾ ਕੇ, ਇਹ ਕਿਸਮਤ ਦਾ ਫਲ ਨਹੀਂ ਹੁੰਦਾ ਬੁਖਾਰ। ਪਰਾਲਬਧ ਦਾ ਫਲ ਕੀ ਹੁੰਦਾ? ਦੁੱਖ ਸੁੱਖ, ਜਿਵੇਂ ਕੋਈ ਇਹੋ ਜਿਹੀ ਬਿਮਾਰੀ ਲੱਗ ਗਈ, ਭੈੜਾ ਰੋਗ ਲੱਗ ਗਿਆ ਜਿਹੜਾ ਹੁਣ ਮਿਟਣਾ ਨਹੀਂ, ਜਿਹਨੇ ਤੇਰਾ ਸਰੀਰ ਖਤਮ ਕਰਨਾ, ਉਹ ਫਲ ਹੁੰਦਾ ਪਰਾਲਬਧ, ਕਿਸਮਤ। ਕਈਆਂ ਦੀ ਏਡੀ ਵਧੀਆ ਹੁੰਦੀ ਹੈ ਕਿ ਸਾਰੀ ਉਮਰ ਨਾਮ ਜਪਦੇ ਆ, ਕਿਸਮਤ ਹੀ ਏਦਾਂ ਦੀ ਆ, ਪਰਾਲਬਧ ਹੀ ਏਦਾਂ ਦੀ। ਇਹਦਾ ਮਤਲਬ ਪਿੱਛੇ ਉਹਦਾ ਕਰਮ ਚੰਗੇ ਕੀਤੇ ਹੋਣਗੇ। ਤੇ ਕਈਆਂ ਦੀ ਪਰਾਲਬਧ ਏਡੀ ਖਰਾਬ ਹੁੰਦੀ ਹੈ ਕਿ ਭਾਵੇਂ ਰੱਬ ਦੇ ਘਰ ਰਹਿੰਦੇ ਹੋਣ, ਗੁਰਦੁਆਰੇ ਦੇ ਨੇੜੇ ਹੋਣ, ਭਾਵੇਂ ਘਰ 'ਚ ਹੀ ਸਿੱਖੀ ਹੋਵੇ, ਪਰ ਸਿੱਖੀ ਤੋਂ ਅੰਦਰੋਂ ਬੇਮੁੱਖ ਹੁੰਦੇ। ਕਸੂਰ ਉਹਨਾਂ ਦਾ ਕੀ ਹੈ? ਜੇ ਵੇਖਿਆ ਜਾਵੇ ਤੇ ਦੇਖੋ ਕਸੂਰ ਕੀ ਹੈ? ਜੰਮੇ ਵੀ ਸਿੱਖਾਂ ਘਰ, ਮਾਂ ਪਿਓ ਵੀ ਸਿੱਖ, ਸਭ ਕੁਝ ਸਿੱਖ, ਸਭ ਕੁਝ ਗੁਰਮਤਿ, ਪਰ ਆਪ ਸਿੱਖੀ ਤੋਂ ਰਹਿਤ। ਇੱਥੋਂ ਪਤਾ ਲੱਗਦਾ ਇਹਨਾਂ ਦੀ ਪਰਾਲਬਧ ਦਾ ਫਲ ਹੈ ਕਿ ਦਰਿਆ ਦੇ ਲਾਗੇ ਰਹਿ ਕੇ ਵੀ ਇਹਨਾਂ ਦੀ ਪਿਆਸ ਨਾ ਬੁੱਝੀ। ਲੋਕ ਪਾਣੀ ਤੋਂ ਤੜਫਦੇ ਰਹੇ ਪਰ ਇਹ ਦਰਿਆ ਦੇ ਵਿੱਚ ਪਿਆਸੇ ਮਰੇ। ਇਹ ਪਰਾਲਬਧ ਦੇ ਫਲ ਨੇ। ਪਰਾਲਬਧ ਨੂੰ ਕੋਈ ਚੀਜ਼ ਨਹੀਂ ਦੁਨੀਆ ਦੀ ਬਦਲ ਸਕਦੀ, ਸਿਰਫ ਗੁਰਮਤ ਮੰਨਦੀ ਹੈ ਗੁਰਮਤ, ਨਹੀਂ ਤੇ ਗੁਰਮਤ ਤੋਂ ਬਿਨਾਂ ਜਿੰਨੇ ਧਾਰਮਿਕ ਗ੍ਰੰਥ ਨੇ ਉਹ ਕਹਿੰਦੇ ਨਾ, ਜਿਹੜੇ ਤੀਰ ਨਿਕਲ ਗਏ ਇਹ ਨਹੀਂ ਮੁੜਦੇ, ਜਿਹੜੀ ਗੋਲੀ ਚੱਲ ਗਈ ਇਹ ਨਹੀਂ ਹੁਣ ਮੁੜਦੀ। ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇੱਕੋ ਇੱਕ ਬਾਣੀ ਹੈ ਜਿਹੜੇ ਮੰਨਦੀ ਹੈ ਵੀ ਮਹਾਰਾਜ ਚਾਹੇ ਤੇ ਚੱਲੇ ਹੋਏ ਤੀਰ ਵੀ ਕੱਖ ਨਹੀਂ ਕਰ ਸਕਦੇ। ਸਤਿਗੁਰੂ ਨੇ ਮੇਟੀ ਹੈ, ਭਾਈ ਸ਼ਬੀਰ ਦੀ 84 ਕੱਟੀ ਮਹਾਰਾਜ ਨੇ ਸੁਪਨੇ 'ਚ, ਲੇਖ ਨਾ ਮਿਟੇ ਹੇ ਸਖੀ ਜੋ ਲਿਖਿਆ ਕਰਤਾਰ, ਉਸ ਰਾਜੇ ਦਾ ਮਹਾਰਾਜ ਨੇ ਕਰਮ ਰੇਖਾ ਜਿਹੜੀ ਹੈ ਮੇਟੀ ਹੈ। ਹੋਰ ਵੀ ਬੜੀਆਂ ਗੱਲਾਂ ਨੇ, ਤਾਂ ਸਤਿਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਅਰਦਾਸ ਦੇ ਵਿੱਚ ਇੰਨੀ ਵੱਡੀ ਤਾਕਤ ਹੈ ਕਿ ਫਿਰ ਗੁਰੂ ਮਿਹਰ ਚਾਹੁੰਦਾ, ਤਰਸ ਚਾਹੁੰਦਾ ਹੈ, ਤੇ ਤਰਸ ਕਰਕੇ ਨਾਮ ਜਪਣ ਸੇਵਾ ਸਿਮਰਤ ਕਰਦੇ ਵਿੱਚ ਲਾ ਦਿੰਦਾ ਹੈ। ਨਹੀਂ ਤੇ ਇੱਦਾਂ ਹੀ ਟਾਈਮ ਲੰਘਦਾ ਜਾ ਰਿਹਾ। ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਤੂੰ ਸੁਣ ਕੇ ਪੁਰਾਣ ਸਮਝਤ ਨਹਿਰੇ, ਅਜਾਨ ਕਾਲ ਤੋਂ ਪਹੁੰਚੇ ਆ। ਉਹ ਦਿਨ ਨੇੜੇ ਆਉਂਦਾ ਜਾਂਦਾ ਹੈ। ਆਲਸ, ਮਹਾਤਮਾ ਬੁੱਧ ਕਹਿੰਦੇ ਨੇ ਵੀ ਜਿੰਨੇ ਜਿੱਡਾ ਵੱਡਾ ਮਾੜਾ ਪਾਪ ਆਲਸ ਹੈ, ਇੱਡੀ ਵੱਡੀ ਮਾੜੀ ਤੇ ਸ਼ਰਾਬ ਨਹੀਂ ਮੰਨੀ ਗਈ। ਇਹ ਕਿਸੇ ਬੰਦੇ ਨਹੀਂ ਜ਼ਿੰਦਗੀ 'ਚ ਲੱਗਣ ਦਿੰਦੀ। ਇਸ ਕਰਕੇ ਗੁਰਬਾਣੀ ਕੀ ਕਹਿੰਦੀ ਆ? ਉਦਮ ਕਰੇਂਦਿਆ ਜੀਉ ਤੂੰ, ਕਮਾਵਦਿਆ ਸੁੱਖ ਪੁੰਚ, ਧਿਆਇਂਦਿਆ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉੱਦਮ ਕਰਨਾ ਚਾਹੀਦਾ ਤੇ ਉੱਦਮ ਵਾਸਤੇ ਉੱਦਮ ਮਤ ਪ੍ਰਭ ਅੰਤਰ ਜਾਮੀ ਅੱਗੇ ਪ੍ਰੇਰਨਾ ਵਾਸਤੇ ਅਰਦਾਸ ਕਰਨੀ ਚਾਹੀਦੀ ਕਿ ਇੱਧਰ ਨੂੰ ਪ੍ਰੇਰਨਾ ਕਰੋ, ਸੇਵਾ ਸਿਮਰਨ ਵਾਲੇ ਪਾਸੇ ਲਾਓ। ਇੱਕ ਬੜੀ ਸੋਹਣੀ ਮਹਾਤਮਾ ਨੇ ਸਾਖੀ ਲਿਖੀ ਹੈ
कि मनुख बड़ा कुछ प्राप्त कर सकता जे कि आलस ना हो। कहिंदे कोई साधु अपने चेले दे नाल किसी ग्रिस्ती दे घर गया, उन्हें आओ भगत की सत्कार किया। साधु ने आख्या प्रशादा छकना, उन्हें छकाया, हनेरा हो गया, रात उत्थे ही ठहर गए। रात साधु ने पूछया भी जमीन ते तेरी बड़ी देखण नूं मिल लगदी है पर बीजिया ते तू कुछ भी नहीं। वो साधु बड़ा हैरान भी इन्नी जमीन है तो पर बेच कुछ भी नहीं। उन्हें की किया, साधु नूं कहण लगा महाराज लिखण वाले ने बड़ी सोहनी सिक्ख्या देण वास्ते लिखी है। वह कहिंदा जी एक मझ हैगी दुध बड़ा दिंदी है, उहदे नाल काम चला छड्डी दा, किहड़ा वावे किहड़ा बीजे किहड़ा वटे किहड़ा बीजे, काम सौखा चली जांदा है। रात पई दो बजे, वह साधु चेले नूं कहण लगा चल निकलीए इथों। वह कहिंदा महाराज उहदा प्रेमी बड़ा वा अपना, कहिंदा चल चलिए इथों ते नाल ही इदां कर भी मझ भी खोल ला लै, कह के सतनाम श्री वाहिगुरू मझ भी खोल ला नाल ही इहदी। वह चेले दे मन च बड़ी शशो पंज, एडा वड्डा सेवादार होए इन्नी साडी सेवा करदा होए, एक उतो मझ आ ते साध कहिंदा भी खोल ला इहदी। हुण उह गुरु सी, उह सिख सी, उह महात्मा सी, मुरशद सी, इह सिख उन्हें सतनाम कह के खोल ली ते लैके तुर गए। चेले दे मन दे विच ये बड़ा शशो पंज पिया रहा भी इन्नी सेवा कीती, इन्ना सत्कार कीता ते असीं चंगा उहदा गुण पाया, चंगी करके आए उहदे नाल, भुखा मरन नूं छड्ड आए उहनूं। चलो समा बीतिया, काफी समा लंघण तो बाद वो जिहड़ा चेला सी ना उहदे मन च आई भी वेखीए ते सही बणिया की उहदा। वह वापस गया तो उन्होंने कहता सज्जना मैं जानता सी फलाने समय तेरे तो 10-12 साल पहला आए सी। कहता आ गया चेता जिदन मझ चोरी हुई, हाँ कहता बस उधर ते फिर तेरा गुजारा कितना होया। वो कहन लगा भी जदों मझ चोरी हुई दुखी तो मैं भी बड़ा होया, तो मन के टेंशन बड़ी सी भी करूंगा की। फिर हौसला किया तो लकड़ा वढ़निया शुरू कीतिया, तो मेचिया जेडे पैसे मिले थोड़ा बहुत बीज लिया, तो फसल च बीजना शुरू किया। जमीन जमीन बड़ी सी खुली, वो फसल चंगी हुई, उस तो जेडे पैसे वटे फिर बाग बगीचे लाए। वो चेले ने आण के देखा भी ये ते फसल ही बड़ी सोहनी है, बाग बगीचे लगे हुए ने। वो पुछदा वा भी मैनू पछाड़िया सी उही आ जिहड़े अज तो 10-12 साल पहला आए सी। कहिंदा जिदन मझ चोरी होई सी, कहिंदा फिर गुजारा कहिंदा कहिंदा सामने वेख उदन ते बहुत पछताया, पर अज कहिंदा समय बाद मैं सोचदा जे चोरी ना होंदी ते आपां किहड़ा हिम्मत करनी सी, जमीन ते बड़ी सी, बिना मेहनत तो सब कुछ मिली जांदा सी। वह चोरी होई ते मेहनत कीती कि अज वाहेगुरु परमेश्वर की ऐसी कृपा है, देख फसल खड़िया ने, बाग बगीचे लगे ने। हुण सिक्ख्या बड़ी सोहनी ये होगी सागी, ये बंदा जिंदगी च बहुत कुछ कर सकता है पर जे आलस रूप मझ ना ना कढ़े घरों उन्ना चिर कुछ नहीं बनना है। इस करके आलस रूप मझ कढ़ दे जे जिंदगी च कुछ बनना ही नहीं, तो बीत जय है बीत जय है जन्म अकाज रे। ये जा रहा है, सब दा जा रहा, सारिया की लंघती जा रही, किसी को पुछता तो है नहीं। तो जिन्ना काल समा है ये सब इदा ही बतीत होता जा रहा, तो जिहड़ा समा ये सफला हो गए। इस करके वाहिगुरु परमेश्वर तो विद्वान लोग संत लोग महात्मा लोग अर्थ करते हैं नमस्कार रूपी भगती कर बदगी कर भजन कर।
या फिर नमो सर्वकाले जिहड़ा सारियां समयां दे विच बैठा है, आदि सच जुगाद सच है भी सच, ते आउण वाले समय च भी नानक होशी भी सच। वाहिगुरु हर समय दे विच है, ऐसे वाहिगुरु नूं दसवें पातशाह कहिंदे मेरी नमस्कार है। नमो सर्व दयाले जिहड़ा सारिआं ते दया करन वाला है, दया दा आले घर है, दया दा सरूप है, ऐसे वाहिगुरु परमेश्वर जी नूं सच्चे पातशाह कहिंदे मेरी नमस्कार है। नमो सर्व रूपे जिहड़ा वाहिगुरु परमेश्वर सारिआं दा रूप है, जिहड़ा हर एक दे अंदर बैठा है, सारे उहदे ही रूप ने, सब उहदे तों पैदा होए ने। जैसे एक आग ते पदूका कूड़ आग उठे न्यारे न्यारे होए के फिर आग ते मिला है नहीं, जैसे एक धूर ते अनेक धूर पूरत है, धूर के कनूका फिर धूर ही सवा है। जिवें अग दे विचों चंगियाड़े निकलते हैं, अग दा सरूप ही ने, अग च ही समाउंदे ने। धूड़ दे कण हवा करके उड़दे ने, धूड़ दा सरूप ही अखीर हवा तो बाद फिर मिट्टी दे विच ही मिल जांदे हैं। ਤਾਂ ਦਸਵੇਂ ਪਾਤਸ਼ਾਹ ਕਹਿੰਦੇ ਨੇ ਜੈਸੇ ਏਕ ਆਗ ਤੇ ਕਲੂਕਾ ਕੋਟ ਆਗ ਉੱਥੇ ਨਿਆਰੇ ਨਿਆਰੇ ਹੋਏ ਕਹਿ ਫਿਰ ਆਗ ਮੈਂ ਬੁਲਾਹੇਗੇ, ਜੈਸੇ ਇੱਕ ਧੂਰ ਤੇ ਅਨੇਕ ਧੂਰ ਪੂਰਤ ਹੈ, ਧੂਰ ਕੇ ਕਲੂਕਾ ਫਿਰ ਧੂਰ ਹੀ ਸਵਾਹੇਗੇ। ਜੈਸੇ ਇੱਕ ਨੱਦ ਤੇ ਨਦੀ ਦੇ ਵਿੱਚੋਂ ਲਹਿਰਾਂ ਉੱਠਦੀਆਂ, ਨਦੀ ਦਾ ਰੂਪ ਹੀ ਨੇ, ਜਦੋਂ ਥੱਲੇ ਡਿੱਗਣਗੀਆਂ ਫਿਰ ਨਦੀ ਸੀ। ਇੰਨੇ ਦ੍ਰਿਸ਼ਟਾਂਤ ਦੇ ਕੇ ਮਹਾਰਾਜ ਕਹਿੰਦੇ ਨੇ ਤੈਸੇ ਬਿਸਮ ਰੂਪ ਤੇ ਅਭੂਤ ਭੂਤ ਪ੍ਰਗਟ ਹੋਏ, ਤਾਂ ਹੀ ਤੇ ਉਪਜ ਸਵੈ ਤਾਂ ਹੀ ਮੈਂ ਸਵਾਹੇ। ਇਸ ਕਰਕੇ ਜੋ ਦਿਸੈ ਸੋ ਤੇਰਾ ਰੂਪ, ਸੰਤਾਂ ਦੀ ਮਹਾਤਮਾ ਦੀ ਨਿਗਾਹ ਇੱਦਾਂ ਦੀ ਹੈ ਕਿ ਜੋ ਵੀ ਦਿਸ ਰਿਹਾ ਹੈ ਸੁਣ ਰਿਹਾ ਹੈ ਇਹ ਸਾਰਾ ਵਾਹਿਗੁਰੂ ਪਰਮੇਸ਼ਰ ਜੀ ਦਾ ਹੀ ਰੂਪ ਹੈ, ਵਾਹਿਗੁਰੂ ਪਰਮੇਸ਼ਰ ਹੀ ਸਰੂਪ ਧਾਰ ਕੇ ਬੈਠਾ ਹੈ। ਨਮੋ ਸਰਬ ਭੂਪੇ ਨਮਸਕਾਰ ਹੈ ਜੋ ਸਾਰਿਆਂ ਦਾ ਭੂ ਕਹਿੰਦੇ ਧਰਤੀ ਨੂੰ, ਪਾ ਕਹਿੰਦੇ ਪਤੀ ਨੂੰ, ਰਾਜਾ ਹੈ। ਭੂਪ ਹੋ ਗਿਆ ਬਾਦਸ਼ਾਹ, ਰਾਜਾ ਉਹ ਹਰ ਸਮਾਨ ਨਹੀਂ, ਰਾਜਾ ਵਾਹਿਗੁਰੂ ਵਰਗਾ ਬਾਦਸ਼ਾਹ ਕੋਈ ਨਹੀਂ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਨਿਵਾਜੇ, ਤਾਂ ਵਾਹਿਗੁਰੂ ਪਰਮੇਸ਼ਰ ਜਿਹੜਾ ਸਾਰਿਆਂ ਦਾ ਬਾਦਸ਼ਾਹ ਹੈ, ਸ਼੍ਰੋਮਣੀ ਹੈ, ਸਭ ਤੋਂ ਵੱਡਾ ਹੈ, ਉਹਨੂੰ ਸੱਚੇ ਪਾਤਸ਼ਾਹ ਕਹਿੰਦੇ ਹਨ, ਮੇਰੀ ਨਮਸਕਾਰ ਹੈ। ਨਮੋ ਸਰਬ ਖਾਪੇ, ਖਾਪਣਾ ਖਪਾਉਣਾ ਖਤਮ ਕਰਨਾ, ਸੰਸਾਰ ਨੂੰ ਖਤਮ ਕਰਨ ਵਾਲਾ ਵੀ ਉਹ ਹੀ ਹੈ। ਹੌਲੀ ਹੌਲੀ ਆਪੋ ਆਪਣੇ ਸਮੇਂ ਤੇ ਸਾਰੇ ਹੀ ਸਭ ਕੋਈ ਆਈ ਵਾਰੀਏ ਦੇ ਮਹਾਂਵਾਕਾਂ ਅਨੁਸਾਰ ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ ਸੱਦਣ ਆਰਾ ਸਿਮਰੀਏ ਨਾਨਕ ਸੇ ਦੇਹ ਆਵਨ, ਉਹ ਦੇਹ ਦੇਣ ਆ ਰਹੇ ਹਨ, ਤਾਂ ਸਾਰਿਆਂ ਨੂੰ ਖਤਮ ਕਰਨ ਵਾਲਾ ਵੀ ਉਹ ਆਪ ਹੀ ਹੈ। ਕਿਉਂ ਹਰ ਜਗ੍ਹਾ ਪਰਮਾਤਮਾ ਦੇ ਪਿਆਰਿਆਂ ਨੂੰ ਉਹੀ ਦੇਖਦਾ ਹੈ, ਖੁਸ਼ੀ ਵਿੱਚ ਵੀ ਉਹੀ ਦੇਖਦਾ ਹੈ, ਗਮੀ ਵਿੱਚ ਵੀ ਉਹੀ ਦੇਖਦਾ ਹੈ, ਸੁੱਖ ਵਿੱਚ ਵੀ ਉਹੀ ਦੇਖਦਾ ਹੈ, ਦੁੱਖ ਦੇ ਵਿੱਚ ਵੀ ਉਹ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਹੀ ਹਰ ਥਾਂ 'ਤੇ ਦੇਖਦਾ ਹੈ, ਹਰ ਜਗ੍ਹਾ 'ਤੇ। ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਬਾਣੀ ਦੇ ਵਿੱਚ ਇੱਥੋਂ ਤੱਕ ਵੀ ਕਹਿ ਦਿੰਦੇ ਹਨ ਕਿ हे परमेश्वर जी तू आप ही भिखारी है, ते आप ही तू दान देन वाला दानी है, दाता है, बादशाह है, राजा है, सारे स्वरूप तेरे ही हैं,
ਸਾਰਿਆਂ ਦੇ ਅੰਦਰ ਤੂੰ ਹੀ ਬੈਠਾ ਹੈ, ਪਰ ਜੇ ਬਾਹਰੋਂ ਦੇਖਿਆ ਜਾਵੇ ਤੇ ਕਿੰਨਾ ਫਰਕ ਹੈ। ਗਰੀਬ ਬੰਦੇ ਦੇ ਕੱਪੜੇ ਪਾਟੇ ਨੇ, ਗਰੀਬ ਸੱਜਣ ਜਿਹੜਾ ਹੈ ਉਹਦੀ ਦ੍ਰਿਸ਼ ਉਹਦੀ ਉਪਾਧੀ ਹੋਰ ਤਰ੍ਹਾਂ ਦੀ ਹੈ। ਜਿਹਦੇ ਕੋਲੋਂ ਉਹ ਦਾਨ ਮੰਗਦਾ ਪਿਆ ਉਹ ਗੱਡੀ 'ਚ ਬੈਠਾ ਹੈ, ਚੰਗੇ ਕੱਪੜੇ ਪਾਏ ਨੇ, ਚੰਗੀ ਗੱਡੀ ਹੈ। ਅੱਜ ਸਵੇਰੇ ਵੀ ਬੇਨਤੀ ਕੀਤੀ ਸੀ ਵੀ ਜਿਵੇਂ ਕੋਈ ਕਥਾਵਾਚਕ ਸੱਜਣ ਵਿਆਹ ਤੋਂ ਕਥਾ ਕਰਕੇ ਬਾਹਰ ਨਿਕਲਿਆ, ਉਹਦੀ ਗੱਡੀ ਮੰਗਤਿਆਂ ਨੇ ਘੇਰ ਲਈ, ਉਹ ਕਹਿਣ ਲੱਗਾ ਸ਼ੀਸ਼ਾ ਲਾ ਕੇ, ਭਰਾਓ ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਹੁਣ ਸੁਣਨ ਵਾਲੇ ਜਾਂ ਵੇਖਣ ਵਾਲੇ ਨੇ ਆਖਿਆ ਵੀ ਉਹ ਤੇ ਮੰਗਤਾ, ਤੂੰ ਵੀ ਮੰਗਤਾ ਹੈ। ਜੇ ਵੇਖਿਆ ਜਾਵੇ ਗੱਲ ਤੇ ਕੋਈ ਝੂਠੀ ਨਹੀਂ ਹੈ, ਉਹ ਲੋਕਾਂ ਦੇ ਮੰਗਤੇ ਨੇ ਤੇ ਜਿਹੜਾ ਕਥਾ ਕਰਨ ਵਾਲਾ ਰੱਬ ਦਾ ਮੰਗਤਾ ਹੈ, ਪਰਮਾਤਮਾ ਦਾ ਮੰਗਤਾ ਹੈ। ਤਾਂ ਕੋਈ ਕਹਿ ਸਕਦਾ ਵਾ ਵੀ ਤੁਸੀਂ ਵੀ ਤੇ ਮੰਗਣ ਹੀ ਤੁਰੇ ਫਿਰਦੇ ਹੋ, ਪਰ ਫਰਕ ਬੜਾ ਹੈ। ਜਿਨ੍ਹਾਂ ਨੇ ਲੋਕਾਂ ਤੋਂ ਮੰਗਿਆ ਉਹ ਸਾਰੀ ਉਮਰ ਹੀ ਮੰਗਦੇ ਰਹੇ, ਤੇ ਜਿਨ੍ਹਾਂ ਰੱਬ ਦੇ ਨਾਂ ਤੋਂ ਮੰਗਿਆ ਚੰਗੀਆਂ ਗੱਡੀਆਂ 'ਚ ਚੜ੍ਹੇ ਫਿਰਦੇ ਨੇ, ਚੰਗੇ ਕੱਪੜੇ ਪਾਉਂਦੇ ਨੇ, ਸਰਕਾਰ ਹੁੰਦਾ ਹੈ, ਨਾਲੇ ਲੋਈਆਂ ਨਾਲੇ ਸਰੋਪੇ ਤੇ ਨਾਲੇ ਪੈਸੇ ਦੇ ਕੇ ਕਹਿੰਦੇ ਭੇਟਾ ਵਾ। ਇਹ ਨਹੀਂ ਕੋਈ ਕਹਿੰਦਾ ਵੀ ਕਿ ਤੇਰੀ ਦਿਹਾੜੀ ਆ ਜਾਂ ਤੇਰੇ ਇੰਨਾ ਤੇਰਾ ਖਰਚਾ ਬਣਦਾ ਹੈ। ਸਾਰੇ ਮੰਗਦੇ, ਪਰ ਜੇ ਮੰਗਣਾ ਹੈ ਤੇ ਰੱਬ ਤੋਂ ਮੰਗੋ, ਉਹਦੇ ਦਾਤੇ ਮੰਗਤੇ ਜੇ ਬਣ ਜਾਈਏ ਤਾਂ ਫਿਰ ਕਿਸੇ ਦੁਨਿਆਵੀ ਬੰਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਰਹੇਗੀ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਨਿਗਾਹ 'ਚ ਸਭ ਉਹੋ ਹੀ ਹੈ, ਹਰ ਥਾਂ 'ਤੇ ਉਹੀ ਬੈਠਾ। ਬ੍ਰਹਮ ਗਿਆਨੀ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਮਹਾਰਾਜ ਕਹਿੰਦੇ ਅੰਮ੍ਰਿਤ ਵਰਸੀ, ਬ੍ਰਹਮ ਗਿਆਨੀ ਤੋਂ ਉਹਦੇ ਤੋਂ ਬਿਨਾਂ ਹੋਰ ਕੋਈ ਉਹਨੂੰ ਦੇਖਦਾ ਹੀ ਨਹੀਂ ਹੈ। ਇਸ ਕਰਕੇ ਜੇ ਸਾਰਿਆਂ ਨੂੰ ਪੈਦਾ ਕਰਨ ਵਾਲਾ ਉਹ ਹੈ, ਤਿੰਨ ਦੇਵਤੇ ਮੰਨੇ ਨੇ, ਪੈਦਾ ਕਰਨ ਵਾਲੇ ਬ੍ਰਹਮਾ ਜੀ, ਪਾਲਣ ਵਾਲੇ ਵਿਸ਼ਨੂੰ ਜੀ, ਤੇ ਲੈਤਾ ਕਰਨ ਵਾਲੇ ਜਾਂ ਖਤਮ ਕਰਨ ਵਾਲੇ ਸ਼ਿਵ ਜੀ। ਪਰ ਲੋਕ ਦੋਵਾਂ ਦੀ ਪੂਜਾ ਜ਼ਿਆਦਾ ਕਰਦੇ ਆ, ਪਾਲਣ ਵਾਲੇ ਦੀ ਤੇ ਮਾਰਨ ਵਾਲੇ ਦੀ। ਪਾਲਣ ਵਾਲੇ ਦੀ ਵੀ ਨਹੀਂ ਇੰਨੀ ਕਰਦੇ ਜਿੰਨਾ ਮੌਤ ਤੋਂ ਡਰ ਲੱਗਦਾ। ਹਿੰਦੁਸਤਾਨ 'ਚ ਸਭ ਤੋਂ ਵੱਧ ਭਗਵਾਨ ਸ਼ਿਵ ਦੀ ਪੂਜਾ ਹੁੰਦੀ, ਮੌਤ ਚੀਕਾਂ ਕਢਾਉਂਦੀ ਆ ਹਰੇਕ ਦੀ। ਜਿਹਨੇ ਪੈਦਾ ਕਰਨਾ ਸੀ ਉਹਨੇ ਤੇ ਕਰਤਾ, ਕੰਮ ਨਿਬੜ ਗਿਆ। ਇਸ ਕਰਕੇ ਬ੍ਰਹਮਾ ਜੀ ਦੀ ਇਸ ਦੇਸ਼ 'ਚ ਪੂਜਾ ਨਹੀਂ ਹੁੰਦੀ, ਇੱਕ ਹੀ ਮੰਦਿਰ ਹੈ ਸਾਰੇ ਹਿੰਦੁਸਤਾਨ 'ਚ ਬ੍ਰਹਮਾ ਜੀ ਦਾ। ਪਾਲਣ ਵਾਲਾ ਭਗਵਾਨ ਵਿਸ਼ਨੂੰ ਹੈ, ਉਹਦੀ ਪੂਜਾ ਹੁੰਦੀ ਹੈ, ਪਰ ਮਾਰਨ ਵਾਲੇ ਦਾ ਡਰ ਜ਼ਿਆਦਾ। ਇਸ ਕਰਕੇ ਉਹਨਾਂ ਦੀ ਵੀ ਇੰਨੀ ਨਹੀਂ ਹੁੰਦੀ ਜਿੰਨੀ ਇਹਨਾਂ ਦੀ ਹੁੰਦੀ ਹੈ, ਮੌਤ ਦਾ ਡਰ ਜ਼ਿਆਦਾ ਹੈ। ਪਰ ਗੁਰਸਿੱਖ ਦੀ ਨਿਗਾਹ ਦੇ ਵਿੱਚ ਹਰ ਜਗ੍ਹਾ ਤੇ ਪਰਮਾਤਮਾ ਹੀ ਹੈ, ਗੁਰ ਈਸ਼ਰ, ਗੁਰ ਗੋਰਖ, ਬਰਮਾ ਗੁਰ, ਪਾਰਵਤੀ ਬਾਈ, ਇਹਨਾਂ ਵਿੱਚ ਵੀ ਵਾਹਿਗੁਰੂ ਪਰਮੇਸ਼ਰ ਹੀ ਬੈਠਾ ਹੈ। ਇਸ ਕਰਕੇ ਸਾਰਿਆਂ ਨੂੰ ਜਿਹੜਾ ਖਤਮ ਕਰਨ ਵਾਲਾ ਹੈ ਉਸ ਵਾਹਿਗੁਰੂ ਪਰਮੇਸ਼ਰ ਨੂੰ ਮਹਾਰਾਜ ਕਹਿੰਦੇ ਮੇਰੀ ਨਮਸਕਾਰ ਹੈ। ਜਾਂ ਫਿਰ ਮਹਾਤਮਾ ਅਰਥ ਕਰਦੇ ਨੇ ਨਮੋ ਸਰਬ ਖਾਪੇ, ਜਿਹੜੇ ਰਾਵਣ ਅਰਗੇ ਖਾਪ ਦਿੰਦੇ ਸੀ ਸਾਰਿਆਂ, ਉਹ ਵੀ ਇੱਕ ਥਾਂ ਤੇ ਹੱਥ ਜੋੜਦੇ ਨੇ ਕਿਹਦੇ ਅੱਗੇ, ਵਾਹਿਗੁਰੂ ਅੱਗੇ, ਵੀ ਤਾਕਤ ਸਾਡੇ ਤੋਂ ਬੜੀ ਹੈ ਪਰ ਤੇਰੇ ਅੱਗੇ ਸਾਡਾ ਜ਼ੋਰ ਵੀ ਨਹੀਂ। ਹਰ ਜੇਠ ਜੁੜੰਦਾ ਲੋੜੀਏ ਜਿਸ ਅੱਗੇ ਸਭ ਨਿਬੰਧ, ਸਾਰਿਆਂ ਨੂੰ ਨਿਭਣਾ ਪੈਂਦਾ। ਜਿਹੜੇ ਇੰਨੀ ਤਾਕਤ ਦੇ ਮਾਲਕ ਨੇ ਖਾਪ ਸਕਦੇ ਨੇ ਜਿਹਨੂੰ ਮਰਜ਼ੀ, ਪਰ ਉਹ ਵੀ ਹੱਥ ਕਿੱਥੇ ਜੋੜਦੇ ਨੇ ਜਦੋਂ ਵਾਹਿਗੁਰੂ ਦੇ ਅੱਗੇ ਆਉਂਦੇ ਨੇ
ਉਹਨਾਂ ਦੇ ਵੀ ਹੱਥ ਜੋੜ ਜਾਂਦੇ ਨੇ ਹੇ ਪਰਮੇਸ਼ਰ ਜੀ ਤੇਰੇ ਤੋਂ ਵੱਡਾ ਕੋਈ ਨਹੀਂ। ਐਸੇ ਵਾਹਿਗੁਰੂ ਪਰਮੇਸ਼ਰ ਨੂੰ ਦਸਵੇਂ ਪਾਤਸ਼ਾਹ ਕਹਿੰਦੇ ਮੇਰੀ ਨਮਸਕਾਰ ਹੈ। ਨਮੋ ਸਰਬ ਥਾਪੇ, ਨਮਸਕਾਰ ਹੈ ਜਿਹੜਾ ਸਾਰਿਆਂ ਨੂੰ ਥਾਪਣ ਵਾਲਾ ਹੈ, ਬਣਾਉਣ ਵਾਲਾ ਹੈ, ਪਾਲਣ ਵਾਲਾ ਹੈ। ਨਮੋ ਸਰਬ ਕਾਲੇ, ਜਿਹੜਾ ਸਾਰੇ ਸਮਿਆਂ ਦੇ ਵਿੱਚ ਬੈਠਾ ਹੈ, ਉਸ ਵਾਹਿਗੁਰੂ ਪਰਮੇਸ਼ਰ ਜੀ ਨੂੰ ਨਮੋ ਨਮਸਕਾਰ ਹੈ। ਨਮੋ ਸਰਬ ਪਾਲੇ, ਤੇ ਜਿਹੜਾ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਉਹ ਕੌਣ ਹੈ? ਚੀਟੀ ਤੇ ਕੁੰਚਰ ਅਸਤੂਲਾ, ਹਰੇਕ ਦੀ ਪਾਲਣਾ ਕਰਨ ਵਾਲਾ, ਐਸਾ ਕੌਣ? ਵਾਹਿਗੁਰੂ ਪਰਮੇਸ਼ਰ। ਉਡੈ ਊਡ ਆਵੈ ਸਹਿ ਕੋਸਾ, ਤਿਸ ਪਾਛੇ ਪਚਰੇ ਸ਼ਰਿਆ, ਤਿਨ ਕਮਣ ਖਿਲਾਵੈ ਕਮਣ ਚੁਗਾਵੈ, ਮਨ ਮਹਿ ਸਿਮਰਤ ਕਰਿਆ। ਐਸੇ ਵਾਹਿਗੁਰੂ ਨੂੰ ਜਿਹੜਾ ਪਾਲਣਾ ਕਰਦਾ ਹੈ, ਉਹਨੂੰ ਨਮਸਕਾਰ ਹੈ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਬਾਣੀ ਕਥਾ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਆਪ ਸੰਗਤ ਨੇ ਖਿਮਾ ਬਖਸ਼ਿਸ਼ ਕਰ ਲਈ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਦਰ ਤੇ ਹਾਜ਼ਰੀ ਪ੍ਰਵਾਨ ਕਰਨ। ਦਮਦਮੀ ਟਕਸਾਲ ਦੇ ਮੁਖੀ ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਧੰਨ ਬਾਬਾ ਜਵਾਹਰ ਦਾਸ ਜੀ ਮਹਾਰਾਜ, ਤਿਨ੍ਹਾਂ ਦੇ ਪਵਿੱਤਰ ਸਥਾਨ ਉੱਤੇ ਗੁਰਮਤਿ ਵਿਚਾਰ, ਗੁਰਮਤਿ ਪ੍ਰਚਾਰ ਮਹਾਂਪੁਰਖਾਂ ਦੀ ਆਗਿਆ ਦੇ ਵਿੱਚ ਚੱਲ ਰਿਹਾ ਹੈ। ਸੋ ਸ੍ਰੀ ਮਾਨ ਧੰਨ ਬਾਬਾ ਜਵਾਹਰ ਦਾਸ ਜੀ ਵੀ ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਮਹਾਤਮਾ ਬ੍ਰਹਮ ਗਿਆਨੀ ਸਤ ਜੀਵ ਹੈ ਨਹੀਂ ਮਰਦਾ। ਸੋ ਮਹਾਂਪੁਰਸ਼ ਵੀ ਆਪਣੇ ਚਰਨਾਂ 'ਚ ਹਾਜ਼ਰੀ ਪ੍ਰਵਾਨ ਕਰਨ ਜੀ। ਆਓ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਕੇ ਸਮਾਪਤੀ ਕਰੀਏ। ਲੇਖੈ ਕਤੇ ਨਾ ਛੁਟੀਐ, ਖਿਲ ਖਿਲ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।